आप तुम्हें फिर खेत जाए हम तो मैं भी जाऊंगा खेत अच्छा तुम भी आ यार तू भी ना आया आया आ जल्दी ले बापू गोलियां खा ला तू भी बापू टाइम ना दवाई दे दी भाई ते नाले पढ़ ला कोई ना भाई हां मैं उधर जाके काम गुम करता हैं हां फिर वो मेनू कहूगा उन्हें कि मैं समोसा मैं हरा लाया है वो मारा या है नहीं रुखा ही है बंदा पता गलत होए फंस गए हां भाई फिर उन लाउना तो पूरा साल हां साल तो फिर तेन पता ही है पढ़ पुढ़ के अपना बन जू किस तरह चक ला फोन की ले बापू दवाई पैर आराम कर लाई टाइम सर दवाई दवा दी भाई कोई ना भाई मैं जानना फिर कोई ना और मैं समोसा नवा वाली नहीं वधिया ठीक है ठीक सरजू दस हजार चल कोई ना लै दांगे फिर तड़के है कोई गल नहीं लै दांगे बाज मोबाइल की कि गल है कर दांगे मालिक ना गल करनी पूगी यार हां भाई यार जे या तू मेरे काम कराएगा भाई या मैं करा दूं तेरे वो तो ठीक है मालिक ना गल करनी पू भाई हां चल फिर ठीक है भाई फिर हां कोई नहीं भाई चल मालिक ना गल कर ली कोई नहीं हूं बापू ठीक है दवाई दूई ला पै गया फर्क हां ठीक हो अच्छी और ਇੱਕ ਤੰਗੀ ਆ ਰਹੀ ਹੈ ਆਪਣੇ ਪੈਸੇ ਦੀ ਅਰੇ ਕਾਫੀ ਤੰਗੀ ਨਾ ਹਜੇ ਇੱਕ ਦੋ ਦਿਨ ਹੋ ਗਏ ਆਪਣੇ ਛੋਟੇ ਦਾ ਫੋਨ ਆਇਆ ਹਨਾ ਚਾਰੇ ਪਾਸੇ ਹੱਥ ਟਾਈਟ ਹੋ ਰਿਹਾ ਫੋਨ ਚੱਲ ਕੋਈ ਨਹੀਂ ਦੇਖਦਾ ਕੋਈ ਨਹੀਂ ਠੀਕ ਆ ਸੰਨੀ ਕਰਨ ਵਾਲੀ ਪਈ ਆ ਅਰੇ ਪਹਿਲਾਂ दवाई दूजा कित पढ़ाई रखा की बनूगा डीएसपी ओ ਦੋਏ ਭਾਈ ਰਲ ਜਿਆ ਕਰੋ ਕੁਛ ਪੜ੍ਹ ਲੂਗਾ ਜੀ ਬਣ ਜੂਦਾ ਕੁਛ ਕਰਦਾ ਪੜ੍ਹ ਕੇ ਦਾ ਕਿਤੇ ਉਹ ਐਸਡੀਐਮ ਨਾ ਲੱਗ ਜੇ ਕੋਈ ਨਹੀਂ ਜੀ ਮੈਂ ਕਰ ਦਾਂਗਾ ਉਹ ਪੱਕਣ ਦਾ ਪਾ ਮੈਂ ਸੰਗ ਕੋਈ ਨਹੀਂ ਪਾਉਣਾ ਫੋਨ ਦੇਖ ਕੇ ਰੁਣ ਕੇ ਨਹੀਂ ਪਾ ਦੀ ਹਾ
ਕਰਦਿਆਂ ਨੂੰ ਕਰ ਲਿਆ ਕਰੋ ਕੰਮ ਸਾਰੇ ਪੈਸੇ ਉੱਡੇ ਕਰੀ ਤਾਂ ਮੈਂ ਖੇਤ ਕਿਹੜਾ ਮਾਰਾਂ ਜਾ ਜਾ ਦੇਖਿਆ ਕਣਕੋਂ ਕਰੀ ਹੋਈ ਆ ਨਾ ਠੀਕ ਹੈ ਕੋਈ ਮੈਂ ਤੁਮ ਨਹੀਂ ਲੈ ਕੇ ਤੇ ਮੈਂ ਸਾਰੇ ਵਾਕਿਆ ਦੀ ਆੜਤੀਆਂ ਕੋਈ ਠੀਕ ਕੋਈ ਮਾਰ ਜਾ ਜਾ ਕਿਤਰਾ ਦੇਖਿਆ ਨਹੀਂ ਠੀਕ ਹੈ ਦੋ ਤਿੰਨ ਦਿਨ ਹੋ ਗਏ ਭਰਾ ਬੱਟੇ ਦਾ ਨਵੇੜੀ ਹੈ ਯਾਰ ਹੋਰ ਸਰਦਾਰ ਵੀ ਗਾਲਾਂ ਸਰਦਾਰ ਵੀ ਬੋਲੂਗਾ ਵੀ ਹਜੇ ਬੱਟੇ ਨਹੀਂ ਪਾਈਆਂ ਤਾਂ ਦੋ ਤਿੰਨ ਦਿਨ ਹੋ ਗਏ ਬਾਪੂ ਦੀ ਦਵਾਈ ਲਿਆਉਣ 'ਚ ਹਜੇ ਵੀ ਪੁੱਜਿਆ ਫਿਰਦਾ ਮੈਂ ਤਾਂ ਲੈ ਪਰਾਂ ਨਵੇੜੀ ਹੈ ਯਾਰ ਹੋਰ ਚੱਲ ਦੇਖਦੇ ਹਾਂ ਖੇਤ ਅਸੀਂ ਜੀ ਕਿਵੇਂ ਕੰਮ ਕਰਦਾ ਕਿਤੇ ਬਿੱਲੇ ਹੀ ਨਾ ਬੈਠਾ ਹੋਵੇ ਉਹ ਯਾਰ ਮੈਂ ਕੀ ਬੰਬੇ ਤੋਂ ਆਇਆ ਮੈਂ ਤਾਂ ਪਟਿਆਲੇ ਤੋਂ ਆਇਆ ਯਾਰ ਤੂੰ ਲੱਗਦਾ ਕੰਮ ਕਰ ਰਹਾ ਯਾਰ ਕਰ ਲੈਣਾ ਬਾਈ ਕੋਈ ਨਹੀਂ ਉਹੀ ਚੰਪਲੇ ਜਾਂਦੇ ਨੇ ਜਿਨ੍ਹਾਂ ਨੂੰ ਮਾੜਾ ਮੋਟਾ ਬੁਲਾ ਲਈਏ ਨਹੀਂ ਨਹੀਂ ਬਾਈ ਇਹ ਕੋਈ ਗੱਲ ਨਹੀਂ ਬਾਈ ਤੂੰ ਬੋਲ ਲੱਗੇ ਮੈਂ ਯਾਰ ਉਹ ਤੂੰ ਤੰਕੜਦਾ ਕਿਵੇਂ ਆ ਬਾਈ ਮੇਰਾ ਭਾਈ ਫੜ ਜਾ ਆਰਾਮ ਨਾਲ ਫੜ ਜਾ ਮੇਰਾ ਭਾਈ ਯਾਰ ਗੱਲ ਕਰ ਲੈਂਦੇ ਹੋਰ ਵੱਡੇ ਭਾਈ ਮੂਰੇ ਬੋਲਦਾ ਯਾਰ ਇਹਦਾ ਦੇਣਾ ਕੁਛ ਉਹ ਯਾਰ 70,000 ਰੁਪਏ ਅਗਲੇ ਮਹੀਨੇ ਰੋਬ ਨੀ ਮਾਰੂਗਾ ਯਾਰ ਮੈਂ ਮੂਰੇ ਬੋਲਦਾ ਇਹਦਾ ਦੇਣਾ ਕੁਛ ਗੱਲ 70,000 ਦੀ ਹੈ ਹਾਂ ਬਾਈ ਕੋਈ ਚੱਲ ਮੇਰੇ ਨਾਲ ਤੜਕੇ ਨਿਬੜਦੇ ਆਪਾਂ ਇਹਨਾਂ ਨਾਲ ਠੀਕ ਆ ਬਾਈ 70 ਦਾ 70 ਪੂਰਾ ਨਹੀਂ ਕੋਈ ਨਾ ਕੋਈ ਹਾਂ ਨਰਿਆ ਕੱਖ ਜੇ ਵੜਵਾ ਜੇ ਤੂੰ ਸਾਲਾ ਦੋ ਟੱਕੇ ਦਾ ਸਾਡੇ ਮੂਹਰੇ ਬੋਲਦਾ